ਗਏ ਸੀ ਸਿਰਫ ਬਾਈ ਟਰੈਕਟਰ ਦੀ ਸਰਵਿਸ ਕਰਾਉਣ, ਤੇਲ ਬਦਲਾਉਣ ਅਤੇ ਆਹ ਲਿਫਟ ਪੰਪ ਦੀ ਲੀਕੇਜ ਹਟਾਉਣ। ਪਰ ਉੱਥੇ ਜਾ ਕੇ ਜਦੋਂ ਲਿਫਟ ਵਾਲਾ ਤੇਲ ਗੇਅਰ ਹਾਂਡੀ 'ਚ ਚਲੇ ਗਿਆ, ਫਿਰ ਸਾਨੂੰ ਪਤਾ ਲੱਗਿਆ ਵੀ ਇਹਦੇ 'ਚ ਗਰਾਰੀਆਂ ਵੀ ਭੁਰੀਆਂ ਵੀ ਨੇ ਦੋ ਤਿੰਨ, ਅਤੇ ਬੈਰਿੰਗ ਵੀ ਟੁੱਟੇ ਹੋਏ ਨੇ। ਫਿਰ ਕੰਮ 30-35 ਹਜ਼ਾਰ 'ਤੇ ਵੱਗ ਗਿਆ। ਸਾਰੀ ਜਾਣਕਾਰੀ ਬਾਈ ਵੀਡੀਓ ਦੇ ਵਿੱਚ ਦਿੱਤੀ ਵੀ ਆ, ਵੀਡੀਓ ਪੂਰੀ ਦੇਖਿਓ ਜੀ। ਮੱਥਾ ਟੇਕ ਲਿਆ ਬਾਬੇ ਨੂੰ, ਚਲੋ ਜੀ ਕਰਦੇ ਜੀ। ਅੱਜ ਬੱਚੇ ਸਾਂਭ ਰਿਹਾ ਕਰਦੇ ਬਾਈ, ਧਿਆਨ ਰੱਖੀ ਜਵਾਕਾਂ ਦਾ, ਆ ਕੇ ਮਿਲਦੇ। ਹੋ ਵੀਰ ਜੀ ਠੀਕ ਠਾਕ ਹੋ? ਵਧੀਆ, ਸਤਿ ਸ਼੍ਰੀ ਅਕਾਲ ਜੀ। ਲਓ ਜੀ ਵੀਰੇ, ਹੁਣ ਤੁਹਾਡੇ ਕੋਲ ਲੈ ਕੇ ਆਇਆ ਮਰੀਜ਼, ਕਰਦੇ ਓਕੇ ਹੈ? ਠੀਕ ਹੈ ਜੀ, ਠੀਕ ਹੈ ਜੀ। ਅੱਜ ਤੋਂ ਲੀਕੇਜ ਬਹੁਤ ਹੈ ਜੀ, ਕਦੀ ਇੱਕ ਪਰਲੇ ਪਾਸੋਂ ਵੀਰੇ ਡੀਜ਼ਲ ਮਾਰਦਾ ਬਾਹਰੇ, ਇੱਧਰੋਂ ਜੀ। ਹਾਂ ਜੀ, ਸਾਰੀ ਡੀਜ਼ਲ ਨਾਲ ਭਿੱਜੀ ਪਈ ਆ, ਦੇਖੋ ਇਹਦੀ ਵਾਪਸੀ ਪੈਪ ਵੀ ਪਾਈ ਆ। ਮੈਨੂੰ ਲੱਗਦਾ ਵੀ ਤਾਜ਼ਾ ਵੀ ਮਾਰਿਆ ਲੱਗਦਾ ਮੈਨੂੰ, ਵਿੱਚ ਹੈਗਾ ਨਾ ਜੀ, ਉਹੀ ਆ ਜੀ, ਪਹਿਲਾਂ ਉਹ ਪਾਈ ਆ, ਵਾਪਸੀ ਵਾਲੀ ਪੈਪ ਪਾਈ ਆ। ਆਹ ਤਾਂ ਪਾਈ ਵੀ ਆ ਜੀ, ਪਹਿਲਾਂ ਕੱਲ੍ਹ ਪਰਸੋਂ ਵੀ ਪਾਈ ਆ, ਉਹ ਵੀ ਲੀਕ ਆ ਜੀ। ਇੰਜਣ ਵਾਲਾ ਵੀ ਦੇਖ ਲਓ ਜੀ, ਘੱਟ ਆ ਗਈ ਤੇਲ। ਸਤਾਰਾਂ ਦੋ ਸੌ ਦਸ ਰੁਪਏ ਲੀਟਰ ਜੀ, 3-6 ਹਜ਼ਾਰ ਦਾ ਮਗਰ ਲਾ ਹੋ ਗਿਆ। ਸੱਤ-8 ਹਜ਼ਾਰ ਦਾ ਤੇਲ ਹੈਗਾ ਜੀ, ਤੇਲ ਸਾਰੇ ਚੇਂਜ ਹੋਣਗੇ, ਗੇਅਰ ਵਾਲਾ ਵੀ, ਲਿਫਟ ਵਾਲਾ ਵੀ, ਤੇ ਮੂਰਲਾ ਇੰਜਣ ਵਾਲਾ ਵੀ ਹੈ ਜੀ। ਲਿਫਟ ਦਾ ਵੀ ਕੰਮ ਹੋਊਗਾ ਜੀ, ਉਹ ਦੇਖੋ ਜਮੀ ਕੁਛ ਨਹੀਂ। ਟਰੈਕਟਰ ਬਾਈ ਕੋਲ ਖੜਾ ਕੇ ਆ ਗਏ ਜੀ। ਬਾਈ ਨੇ ਲਿਫਟ ਪੱਟੀ, ਜਦੋਂ ਲਿਫਟ ਦੇ ਲੀਵਰਾਂ 'ਚ ਕਾਫੀ ਢਿੱਲ ਸੀ, ਜਿਵੇਂ ਸਾਹਮਣੇ ਤੁਸੀਂ ਵੀਡੀਓ 'ਤੇ ਦੇਖ ਰਹੇ ਹੋ। ਵੀਡੀਓ ਬਾਈ ਥੋੜ੍ਹੀ ਜਿਹੀ ਲੰਬੀ ਹੋ ਜੂਗੀ, ਪਰ ਜਾਣਕਾਰੀ ਫੁੱਲ ਦੇਵਾਂਗੇ ਵੀ ਕੀ ਕੰਮ ਹੋਇਆ ਟਰੈਕਟਰ ਦਾ, ਅਤੇ ਕਿੰਨੇ ਸਾਡੇ ਪੈਸੇ ਲੱਗੇ ਨੇ, ਕਿਹੜੀ ਚੀਜ਼ ਅਸੀਂ ਨਵੀਂ ਪਾਈ ਆ, ਕਿਹੜੀ ਗਰਾਰੀ ਪੁਰਾਣੀ ਪਾਈ ਆ, ਹੈ ਨਾ, ਸਾਰਾ ਦੱਸਾਂਗੇ ਬਾਈ, ਵੀਡੀਓ 'ਚ ਬਣੇ ਰਹੋ। ਬੁਸ਼ਾਂ 'ਚ ਬਾਈ ਬਹੁਤ ਜ਼ਿਆਦਾ ਢਿੱਲ ਸੀ, ਆ ਜਿਹੜੇ ਵਿੱਚੇ ਦੇ ਬੁਸ਼ ਲੱਗਦੇ ਨੇ। ਕੰਮ ਕਾਫੀ ਹੋਇਆ, ਲਿਫਟ ਦਾ ਵੀ ਕਾਫੀ ਹੋਇਆ, ਤੇਲ ਤਾਂ ਤਕਰੀਬਨ ਨਾ ਦੇ ਬਰਾਬਰ ਸੀ, ਕਿਉਂਕਿ ਟਰੈਕਟਰ ਹੁਣੇ ਹੁਣੇ ਆਪਾਂ ਨੇ ਇਹ ਪਰਚੇਜ ਕਰਿਆ। ਆਹ ਸ਼ਾਫਟ ਬਾਈ ਚੇਂਜ ਹੋਈ ਆ, ਕਿਉਂਕਿ ਇਹਦਾ ਸਾਈਜ਼ ਕਰਾਇਆ, ਫਿੱਟ ਨਹੀਂ ਬੈਠਿਆ ਕੰਮ। ਦੂਜੇ ਦਿਨ ਬਾਈ ਅਸੀਂ ਟਰੈਕਟਰ ਕੋਲੋਂ ਤੇਲ ਛੱਡਣ ਗਏ, ਨਾਲੇ ਗੇਅਰ ਆਇਲ ਅਤੇ ਮਗਲੈਲ ਵਗੈਰਾ, ਸਾਨੂੰ ਏ ਸੀ ਅੱਜ ਫਿੱਟ ਹੋ ਕੇ ਮਿਲ ਜੂਗਾ। ਪਰ ਜਦੋਂ ਬਾਈ ਨੇ ਲਿਫਟ 'ਚ ਤੇਲ ਪਾਇਆ, ਉਹ ਸਾਰਾ ਗੇਅਰ ਵਾਲੀ ਹਾਂਡੀ 'ਚ ਵੱਗ ਗਿਆ। ਫਿਰ ਸਾਨੂੰ ਪਤਾ ਲੱਗਿਆ ਵੀ ਗਾਹਾਂ ਬੈਰਿੰਗ ਟੁੱਟਿਆ ਹੋਇਆ, ਕੀ ਕਾਰਨ ਸੀ ਇਹਦਾ, ਬੈਰਿੰਗ ਟੁੱਟਿਆ ਦੀ ਗਾਹਾਂ ਗਰਾਰੀਆਂ, ਲੋ ਗੇਅਰ ਵਾਲੀ ਵੀ ਇੱਕ ਗਰਾਰੀ ਟੁੱਟੀ ਹੋਈ ਸੀ। ਸੋ ਬਣੇ ਰਹੋ ਵੀਡੀਓ 'ਚ ਬਾਈ, ਜਾਣਕਾਰੀ ਪੂਰੀ ਇੰਟਰਸਟਿੰਗ ਹੋਣ ਵਾਲੀ ਆ। ਲਓ ਬਾਈ ਆਹ ਲਿਫਟ ਪੰਪ ਚੇਂਜ ਹੋ ਗਿਆ, ਫਿਲਟਰ ਬਾਈ ਉਹੀ ਲੱਗ ਗਿਆ। ਫਿਲਟਰ ਨਵਾਂ ਹੀ ਲਾਇਆ ਵਾ ਤੁਸੀਂ ਛੋਟੋ? ਨਹੀਂ ਬਾਈ, ਅਸੀਂ ਨਹੀਂ ਕਰਿਆ, ਪਹਿਲਾਂ ਵੀ ਚੇਂਜ ਸੀ, ਨਵਾਂ ਲਾ ਦਿੰਦੇ ਹਾਂ ਜੀ ਅਸੀਂ, ਲਾਇਆ ਨਹੀਂ ਨਵਾਂ। ਲਓ ਜੀ ਫਿਲਟਰ ਚੇਂਜ ਕਰਾ ਦਿੰਦੇ ਹਾਂ ਬਾਈ ਤੋਂ, ਵਧੀਆ ਮਿਲ ਗਿਆ ਆਪਣੇ ਵਾਲੇ ਤੋਂ, ਹੈ ਨਾ ਬਾਈ, ਕਹਿੰਦਾ ਲੈਮਨ ਲੈਮਨ ਲਾਈਦਾ ਹੀ ਦੀ, ਇੱਥੋਂ ਲੀਕ ਕਰ ਰਿਹਾ ਸੀ ਬਾਈ ਇੱਕ ਤਾਂ, ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ, ਹੈ ਨਾ, ਇਹ ਚੇਂਜ ਹੋ ਗਿਆ, ਬਾਕੀ ਫਿਲਟਰ ਕਹਿੰਦਾ ਬਾਈ ਕਹਿੰਦਾ ਚੇਂਜ ਕਰਾਉਂਦੇ ਹਾਂ। ਇੱਕ ਲਿਫਟ ਸਿੱਟਦਾ ਸੀ ਬਾਈ, ਲਿਫਟ ਦਾ ਕੰਮ ਹੋਇਆ ਕਾਫੀ, ਉਹ ਬਾਈ ਨੇ ਥੋੜੀ ਗੱਲਬਾਤ ਕਰਾਉਂਦੇ ਹਾਂ, ਬਾਈ ਨੇ ਕੀ ਕੰਮ ਕਰਿਆ ਲਿਫਟ ਦਾ, ਇਹ ਕੰਮ ਸੀ ਤੇ ਸਰਵਿਸ ਕਰੀ ਆ ਬਾਈ, ਤੇਲ ਪਾਤੇ ਸਰ, ਇਹਦਾ ਕੀ ਕਰੋਗੇ? ਆਹ ਪੱਟ ਕੇ ਲਾ ਦੇਣੀਆਂ ਯਾਰ, ਇਹਦੀ ਆ ਗੋਲੀ ਨਾ, ਆਹ ਟੈਟ ਹੋ ਜੂ ਬੱਡਾ ਦੇ ਕੇ ਜੀ ਬਿਲਡਿੰਗ ਵਾਲਾ। ਅੱਛਾ ਜੀ, ਠੀਕ ਹੈ ਠੀਕ ਹੈ। ਉੱਪਰ ਲਾ ਵੀਰੇ ਕੀ ਹੋਇਆ ਆਪਣਾ ਲਿਫਟ ਦਾ? ਉੱਪਰ ਦਾ ਇੱਕ ਤਾਂ ਡਿਸਟ੍ਰੀਬਿਊਟਰ ਦਾ ਕੰਮ ਹੋਇਆ, ਇਧਰਲਾ ਵੀ ਦੇਖ ਲਾ, ਹਾਂਜੀ ਇਧਰਲਾ ਵੀ ਦੇਖ ਲਾ ਯਾਰ, ਦਾ ਡਿਸਟ੍ਰੀਬਿਊਟਰ ਦਾ ਰਿਪੇਅਰ ਹੋਇਆ। ਅੱਛਾ ਜੀ, ਬਾਕੀ ਆ ਵਿੱਚ ਲੀਵਰ ਹੋ ਗਈ ਸਾਰੇ, ਆਹ ਠੀਕ ਹੈ ਜੀ, ਜਿਵੇਂ ਇਹਨਾਂ ਦੀ ਢਿੱਲ ਦੀ, ਠੀਕ ਹੈ, ਤੇ ਆ ਸ਼ਾਫਟ ਹੋ ਗਈ, ਆ ਜਿਹੜੀ ਉੱਪਰ ਸ਼ਾਫਟ ਹੈ ਇਹਦੇ ਵਿੱਚ ਬੂਸ਼ ਹੁੰਦੇ। ਉੱਪਰ ਬਾਈ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖੋ ਆ ਪਈ ਆ ਸ਼ਾਫਟ ਦੇ ਪੁਰਾਣੇ, ਆ ਦੇਖੋ ਸ਼ਾਫਟ ਉੱਪਰ ਵੀਡੀਓ ਚੱਲ ਰਹੀ ਆ ਬਾਈ, ਇਹ ਕੰਮ ਹੋਇਆ ਇਹਦਾ, ਬਾਈ ਨੇ ਕੰਮ ਕਰ ਦਿੱਤਾ।
अच्छा ये चेंज होगी शाफ्ट। अच्छा ये था कि बच्ची पूछ रही है। ठीक है थोड़ा बड़ी भी है देखो नहीं। ओके इतनी बड़ी भी है। ये दंदे भी कटे हुए थे ना अपन बेल्ट करके तो साइज नहीं कराया। दंदे कटे हुए होने करके नमी हो पाती है। ठीक है जी आप बूछे बन के पै के देख दे जी चारे बूछ। अच्छा चारे बूछ चेंज हो गए। हां जी ठीक है। जेडी बिच अपने ਨਾਲ ਦੇ ਇਹ ਸਮਾਨ ਆ ਵੀ ਨਹੀਂ ਨਹੀਂ ਇਹ ਨਹੀਂ ਆਪਣੇ ਨਾਲ ਆਪਣੇ ਦਾ ਤਾਂ ਉਹੀ ਪਿਆ ਆਪਣਾ ਹੀ ਪਿਆ। ਹਾਂ ਜੀ ਠੀਕ ਸੈਟ ਸਾਹਿਬ। ਹਾਂ ਫਿਰ ਕਿਵੇਂ ਖੁਸ਼ ਹੋ ਕੰਮ ਕਰ ਵਧੀਆ ਠੰਡ ਦਾ ਦਿਨਾਂ ਚ ਮੀਂਹ ਪੈ ਰਿਹਾ ਪੰਜਾਬ ਚ ਵੀ ਚਾਉ ਫਿਰ ਹੁਣ ਵਾਲੀ ਚੌਲ ਬਣਾ ਲਈਏ ਫਿਰ ਮਿੱਠੇ ਚਾਉ ਪੰਜਾਬ ਜ਼ਿਲ੍ਹਾ ਉਹ ਤਹਿਸੀਲ ਅਮਲੋ ਮੈਂ ਵੀ ਦੰਦ ਤੂੰ ਵੀ ਆਪਣੇ ਵਿਚਾਰ ਰੱਖ ਇਹ ਹਰਿਆਣੇ ਚ ਤੂੰ ਸੁਣਨੇ ਜਾਈ ਰਹਿੰਦਾ ਹਰਿਆਣੇ ਚ ਨਹੀਂ ਉਹ ਬਥੇਰਾ ਬੋਲੂ ਜਾਂ ਮੂਰੇ ਕੈਮਰਾ ਕਰਦੇ ਉੱਥੇ ਸੁਣ ਹਾਂ ਮੈਨੂੰ ਮੋਟਾ ਹੈ ਤੁਹਾਨੂੰ ਗਣਾ ਦਈਏ ਵੀ ਲੈਫਟ ਦਾ ਕੰਮ ਹੋਇਆ तेल पानी पूरा हो गया ते लिफ्ट ते पंप दा मूरो पंप चेंज होया रोटी दा कह रहे हो सी रोटी दा यूटी दा सर रंग करा दो यूटी दा पंप लाया भाई ने ए 60 वाला भी ने हां भाई 60 वाला यूटी दा ही आंदा है पिछले पासे ठीक है जी यूटी रंग ते बहुत पहले आंदा जी सेकंड हैंड आ पै गया अपन 2500 3000 दा ए अल्ला पंप पंप फिल्टर दा चेंज होऊगा भाई कहना भी चेंज कर देने इतने लीकेज दे रहा थी ये होगी प्रॉब्लम सैट अपनी बाकी तेल लवे लगे हुए थी तेल सारी चेंज हो गए गेयर का भी लिफ्ट का भी हाँ जी हम अभी पूरा कर रहे थे। अच्छा जी हम अगे तुम दिखा दें नीचे बैठे तेल करके नहीं पता लगे जिम्मे आप एक दूसरे धारा समान ले लें वेल्डिंग करा के तेल आला काम नवा ही निकलिया ए भी चेक करना भाई ट्रैक्टर आप भी नहीं अज भी नहीं मिलता राजदूत चले ने हेलो बाई काम बिल्डिंग बाई भी कहना अलाये भी कर दें ग्राइंडर ला के बाई ने करते हैं वट के नेड़े कर दिया बाई सारा फर्क चढ़ती चार लॉटरी लगी हुई तीन टोटे एक टोटा हो रहा टूटी ਬੈਰਿੰਗ ਟੁੱਟਿਆ ਨਿਕਲ ਗਿਆ ਆ ਬੈਰਿੰਗ ਟੁੱਟਿਆ ਓਏ ਆ ਦੇਖ ਵਿੱਚ ਕੀ ਬੈਰਿੰਗ ਟੁੱਟਿਆ ਪਿਆ ਕੱਲੇ ਬੈਰਿੰਗ ਦਾ ਹੀ ਆ ਤਾਂ ਹੀ ਤਾਂ ਸਾਲਾ ਤੇਲ ਜਾਈ ਗਿਆ ਵੀਡੀਓ ਜੇ ਬਵਾਈ ਬਹੁਤ ਕਰਦਾ ਹੋਣਾ ਰੂਟਾ ਰੂਟਾ ਮੀਟਰ ਦੇ ਦਾ ਮਿੱਤਰੋ ਆ ਟੁੱਟਿਆ ਹੈ ਨਿਕਲ ਬੈਰਿੰਗ ਨਾ ਦਰਾਹਾ ਨਹਿਰ ਚ ਛੱਡ ਦੇਣੇ ਠੀਕ ਹੈ ਇਹ ਤਾਂ ਬਾਕੀ ਦੇਖਦੇ ਹੁਣ ਕੀ ਹੋਣਾ ਲਾ ਦੇ ਫਿਰ ਮਿੱਤਾ ਕਰੇ ਸਾਡੀਆਂ ਟੁੱਟੀ ਵੀ ਲੱਗਦੀ ਹੈ ਜਾਂ ਬੈਰਿੰਗ ਟੁੱਟਿਆ ਹੁਣ
ਕਿਹੜਾ ਕਿਹੜਾ ਹੋਊਗਾ ਯਾਰ? ਆਹ ਦੇ ਦਾਦੀ ਹੋ ਗਈ, ਇੱਕ ਤਾਂ ਇਹ ਹੋ ਗਈ ਔਰ ਗਈ ਯਾਰ ਤੇਰੀ। ਆਹ ਦੇ ਕੋਈ ਕੋਈ ਜਮਾ ਹੀ ਪੂਰੇ ਸਹੀ ਆਹ ਨੂੰ ਦਾ ਹੈ ਇਹ ਵੀ ਪਊਗਾ ਜੀ। ਹਾਂ ਇਹ ਨਵੀਂ ਹੋਊਗੀ, ਇਹ ਨਵੀਂ ਹੈ ਤਾਂ ਨਵੀਂ ਪਊ। ਕਿੰਨੇ ਕਿੰਨੇ ਦੇ ਕੱਟੂਗਾ ਜੀ? ਚਲੀ ਜਾਂਦੀ ਇਹ ਹੋਊਗਾ ਜਰਾਰੀ 2000-2500 ਦੀ ਹੈ। ਪਟਿਆਲੇ ਨੂੰ ਮੈਂ ਪੁਰਾਣੀ ਦੰਦੇ ਦੁੰਦੇ ਲੱਗੇ ਵੀ ਮਿਲਣਗੇ ਜੀ। ਫਿਰ ਇੱਕ ਆਹ ਚਾਪਟਰ ਜਿਹੜੀ ਆਹ ਇਹ ਠੀਕ ਹੈ, ਇਹ ਤਾਂ ਠੀਕ ਹੈ, ਉਹਦਾ ਬੈਰਿੰਗ ਪਊਗਾ ਇੱਥੋਂ ਜੀ। ਜਿਵੇਂ ਮੈਂ ਕਹਿੰਦਾ ਗਾਹਾਂ ਨੂੰ ਜਾਈ ਜਾਵਾਂਗੇ, ਨਿਕਲ ਹੀ ਜਾਊ ਕੁਛ ਨਾ ਕੁਛ, ਯਾਰ ਨੁਕਸ ਫੇਰ ਭੰਨ ਦੂ ਕੁਛ। ਇਹ ਤਾਂ ਇਹ ਚ ਨਹੀਂ ਚੱਲਦਾ, ਫੋਟ ਚ ਮਾੜਾ ਸਮਾਨ ਲਾ ਪਾਣਾ। ਆ ਜਾ ਸੱਲੀ ਤਾਂ ਹੋ ਗਈ, ਸੱਲੀ ਤਾਂ ਹੋ ਗਈ, ਗਿੱਦੜ ਦੇ ਵੀ ਹੱਥ ਫੜਾਈ ਕਰ ਦੋ ਉਹ ਵੀਰੇ ਰਹਿਣ ਦੇ, ਉੱਥੇ ਬਹਿ ਜਾ ਕੂਲਰ ਲੱਗਿਆ ਹੋਇਆ। ਜਾ ਵਾ ਜਾ ਪਰਾ ਜਾ, ਨਹੀਂ ਹੁਣ ਜੇ ਕੰਮ ਤੇ ਆਪਣਾ ਤਸੱਲੀ ਨਾ ਹੋਵੇ ਇਸੇ ਤੇਰੇ ਆਉਂਦਾ ਇਹ ਲਾਉਂਗੀ ਮਿੱਤਰੋ। ਹੁਣ ਬਾਈ ਨੇ ਫਸਾ ਲਿਆ ਵੈਂਟੀਲੇਟਰ ਜੀ, ਸਾਨੀਪੁਰ ਤੱਕ ਕੇ ਪਹੁੰਚ ਗਿਆ, ਪੂਰੇ ਮੂਹਰੇ ਤੱਕ ਖੋਲਣਾ ਉਹ ਲਾਤਾ ਚੈੱਕ ਸਾਰਾ ਹੀ ਪਟਣਾ ਹੈ। ਆਹ ਕੱਢਤਾ ਜੀ ਸਾਰਾ ਸਮਾਨ ਭਾਈ, ਮਿਹਨਤ ਤਾਂ ਇਹਦਾ ਕੰਮ ਜ਼ਿਆਦਾ ਹੋਇਆ ਅਗਰਾਰੀ ਦਾ, ਬੈਰਿੰਗ ਟੁੱਟ ਗਈ, ਅੱਧੀ ਕੁਆਂਟੀਟੀ ਵੀ ਆ। ਹਾਂ ਕੱਟਣ ਤੋਂ ਬਾਅਦ ਫਿਰ ਇਹਦਾ ਕੰਮ ਵਧਿਆ ਹੈ ਨਾ ਜੀ, ਟਿੱਡਾ ਚੱਲਣ ਲੱਗ ਗਿਆ ਫਿਰ ਹੈ ਨਾ ਜੀ। ਜੇ ਇਹਨੂੰ ਨਾ ਹੁਣ ਦੇਖਦੇ ਹੋਵੇ ਤਾਂ ਹੋਰ ਕੰਮ ਵਧਾ ਲੈਣੇ ਨੇ, ਆਸਾਨ ਕਰ ਸਕਦਾ। ਆ ਜਿਹੜੀ ਬੜੀ ਗਰਾਰੀ ਇਹ ਠੀਕ ਹੈ ਜੀ? ਹਾਂ ਜੀ, ਘੱਟ ਤੇਲ ਕਰਕੇ ਭਾਪ ਜੀ ਨਾਲ ਬਣ ਗਿਆ ਕਹਿੰਦੇ ਪਾਣੀ ਵਿੱਚ ਦੇ ਭਾਈ। ਲਓ ਵੀ ਮਿੱਤਰੋ ਅੱਜ ਤੀਜਾ ਦਿਨ ਆ ਬਾਈ ਕੋਲ ਤੇ ਆ ਦੋ ਲਾਟਰੀਆਂ ਨਿਕਲੀਆਂ ਨੇ ਬਾਈ ਦਾ ਖਾਣਾ, ਉਹ ਬੈਰਿੰਗ ਟੁੱਟਣ ਕਰਕੇ ਨਾ ਇੱਕ ਤਾਂ ਵਿੱਚੋਂ ਆਹ ਗਰਾਰੀ ਭੁਰ ਗਈ, ਆਹ ਚੀਜ਼ਾਂ ਆਹ ਭੁਰ ਗਈ, ਇੱਕ ਇਹ ਨਵੀਂ ਪਈ ਹੈ ਹੈਗੀ ਆ ਬਾਈ 2000-2500 ਦੀ ਕੰਪਲੀਟ, ਅਤੇ ਇੱਕ ਆਹ ਲਓ ਗੇਅਰ ਵਾਲੀ ਗਰਾਰੀ ਇਹਦਾ ਇੱਕੇ ਦੰਦਾ ਮਰ ਗਿਆ, ਇਹਦੇ ਕਰਕੇ ਇਹ ਵੀ ਚੇਂਜ ਕਰੀ ਆਪਾਂ ਨੇ। ਨਵੀਂ ਹੈਗੀ ਹੈ ਬਾਈ 3000-3200 ਦੀ ਗਰਾਰੀ, ਬਾਈ ਕਹਿੰਦਾ 1500 ਦੀ ਮਿਲ ਗਈ ਪੁਰਾਣੀ ਉਹ ਪਾਤੀ ਇਹ ਪਾਤੀ। ਹੁਣ ਵਾਇਰਿੰਗ ਮੂਰਿੰਗ ਦਾ ਕੰਮ ਹੋਣ ਵਾਲਾ, ਵਾਇਰਿੰਗ ਸਾਰੀ ਫਿੱਟ ਹੋਣ ਵਾਲੀ ਆ। ਲਓ ਜੀ ਆਹ ਗਰਾਰੀ ਇਹਦੇ ਵਿੱਚ ਨੇ, ਉਹ ਦੋਵੇਂ ਇਹ ਜਿਹੇ ਪਈਆਂ ਨੇ, ਇਹ ਵੀ ਸਾਰਾ ਬਾਈ ਨੇ ਕੱਢ ਕੇ ਐਨ ਧੋ ਕੇ ਮਾਰ ਕੇ ਦੁਬਾਰਾ ਫਿੱਟ ਕਰਿਆ। ਤੇਲ ਤੂਲ ਪਾਤਾ ਬਾਈ ਪਾਉਣਾ ਨੀ? ਤੇਲ ਤੇਲ ਕਿ ਪਾਉਣਾ, ਮੂਰੇ ਪਾਤਾ ਪਿੱਛੇ ਪਾਉਣਾ, ਉਦੋਂ ਲੱਭ ਗਿਆ ਨੁਕਸ ਜਿਹਾ ਨਾ ਤੇਲ ਜਾਣਾ। ਹਾਂ ਹਾਂ ਹੁਣ ਤਾਂ ਨਹੀਂ ਲੀਕ ਹੋਇਆ? ਨਾ ਨਾ, ਤੇਲ ਪਾਏ ਦੇ ਬਾਈ ਪਤਾ ਲੱਗਿਆ, ਤੇਲ ਮੂਰੇ ਪਾਉਂਦੇ ਦੀ ਪਿੱਛੇ ਪਾਉਂਦੇ ਦੀ ਲਿਫਟ 'ਚ ਮੂਰੇ ਗੇਅਰ 'ਚ ਆ ਜਾਂਦਾ, ਜਦ ਦੇਖਿਆ ਪੱਟ ਕੇ ਬੈਰਿੰਗ, ਬੈਰਿੰਗ ਤੋਂ ਗਾਹਾਂ ਗਰਾਰੀਆਂ ਦੋ, ਉਹ ਵੀ ਹੋ ਗਈਆਂ ਫਿੱਟ। ਗੇਅਰ ਕਸਤਾ? ਹਾਂ ਗੇਅਰ ਦਾ ਲਾਓ ਕਸਤਾ, ਅਤੇ ਤੇਲ ਵੀ ਪਤਾ, ਗੇਅਰ 'ਚ ਵੀ ਪਤਾ? ਹਾਂ ਦੋਨਾਂ 'ਚ ਪਤਾ, ਕੋਈ ਚੱਕਰ ਤਾਂ ਨਹੀਂ ਗੇਅਰ ਕਰਨ? ਨਾ ਨਾ। ਕੀ ਕਰੋਗੇ ਪਹਿਲਾਂ? ਹੁਣ ਬਸ ਵੀਰੇ ਆਪਾਂ ਲਿਫਟ ਆਪਾਂ ਰੱਖਣ ਲੱਗੇ। ਠੀਕ ਹੈ ਜੀ, ਤੇ ਬਾਕੀ ਦਾ ਗੇਅਰ ਦਾ ਤਾਂ ਹੋ ਗਿਆ, ਗੇਅਰ ਹੋ ਗਿਆ ਬੇਟਾ, ਪਾਤਾ ਆਪਾਂ ਵਿੱਚ। ਠੀਕ ਹੈ, ਆਹ ਲੇਵਲ ਵਾਲਾ ਨਟ ਹੁੰਦਾ ਇਹਦੇ ਲਿਫਟ ਵਾਲਾ। ਅੱਛਾ ਜੀ, ਆਹ ਸਾਈਡ ਤੇ ਇੱਧਰ ਬਾਹਰ। ਆਹਾ ਹਾਂ ਬਾਈ, ਇਹਦੇ ਨੇੜੇ ਤੇੜੇ ਇਹ ਜੇ ਖੋਲ ਲੋ, ਇਹਦੇ ਨੇੜੇ ਤੇੜੇ ਰਹਿਣਾ ਚਾਹੀਦਾ ਤੇਲ, ਤੇਲ ਨਿਕਲਣਾ ਸਾਨੂੰ ਕਿਵੇਂ ਪਤਾ ਲੱਗੂ ਇਹ ਖੋਲ ਕੇ? ਤੇਲ ਨਿਕਲਣਾ ਚਾਹੀਦਾ, ਤੇਲ ਨਿਕਲ ਗਿਆ ਡੱਕਾ ਪਾ ਕੇ ਤੇਲ ਵੀ ਲੱਗਦਾ ਨਾਲੇ ਦਾ, ਦੇਖੋ ਨੇੜੇ ਹੁਣ ਜਮਾ ਇਹਦੇ ਤੇਲ 20 ਲੀਟਰ ਤੇਲ ਬਾ। ਠੀਕ ਆ, ਸਮਝ ਗਏ ਅਸੀਂ, ਬਿਲਕੁਲ ਨੇੜੇ ਆ ਇਹਦੇ, ਇਹ ਚੀਜ਼ ਚੈੱਕ ਕਰਨੀ ਚਾਹੀਦੀ ਹੈ। ਹਾਂ ਲੇਵਲ ਨਾਲ, ਕਈ ਵਾਰ ਨਾ ਫਿਲਟਰ ਵਾਲਾ ਆਹ ਨਟ ਖੁੱਲ ਜਾਂਦਾ ਹੁੰਦਾ ਨੀਚੇ। ਅੱਛਾ ਜੀ, ਬਹੁਤ ਖੋਲ ਦਿੰਦੇ ਅੰਦਰ, ਕਈ ਵਾਰ ਭੁਲੇਖੇ ਨਾਲ ਇਹ ਨਾ ਖੋਲੇ ਕਦੇ ਵੀ, ਖੋਲੇ ਤੇ ਫਿਰ ਨਟ ਫਿਲਟਰ ਵਿੱਚ ਗਿਰ ਜਾਂਦਾ ਹੁੰਦਾ, ਫਿਲਟਰ ਦੀ ਪੱਤੀ ਹੁੰਦੀ ਹੈ। ਅੱਛਾ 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 ਜੀ, ਉੱਪਰ ਦਾ ਨਟ ਖੋਲਣਾ, ਨਟ ਖੋਲਣਾ ਚਾਹੀਦਾ ਫੋੜ ਦਾ, ਜਦ ਲਿਫਟ ਦਾ ਤੇਲ ਚੈੱਕ ਕਰਨਾ। ਠੀਕ ਹੈ ਜੀ, ਆਹ ਨਟ ਖੋਲਣਾ ਚਾਹੀਦਾ, ਇਹਦੀ ਸਿੱਧੀ ਨਿਸ਼ਾਨੀ ਇਹੀ ਹੈ ਵੀਰੇ। ਹਾਂ ਲੇਵਲ ਹੈ ਜੀ, ਜਿਹੜਾ ਉੱਪਰ ਲਾਏ ਜਿਵੇਂ ਟੂਟੀਆਂ ਬੰਦ ਨਹੀਂ ਕਰ ਦਿੰਦੇ ਆਪਾਂ ਪਾਣੀ, ਪਲੱਗ ਹੁੰਦਾ ਜੀ, ਇਹ ਟੂਟੀ ਵਾਲਾ ਪਲੱਗ, ਇਹ ਉੱਕਣ ਦਾ ਨਟ ਨਹੀਂ, ਦੂਸਰਾ ਵੀ ਹੁੰਦਾ ਫਾਰਮ ਡਰੈਗ ਨੂੰ। ਅੱਛਾ ਜੀ, ਉਹ ਰਾਡ, ਠੀਕ ਹੈ ਜੀ, ਇਹਦੀ ਗੇਜ ਹੁੰਦੀ ਹੈ ਇਹਦੀ, ਇੱਧਰ ਪਿੱਛੇ ਟ੍ਰੇ 'ਚ ਪਈ ਹੋਣੀ, ਉਹ ਵੀ ਸਾਨੂੰ ਮੇਰੇ ਗੇਜ ਢਿੱਲੀ ਆ, ਕਿੰਨਾ ਚਾਹੀਦਾ ਕਿਤੇ ਧੋਣ ਲੱਗੇ ਇੱਥੋਂ ਪਾਣੀ ਤਾਂ ਨਹੀਂ ਵੜ ਗਿਆ ਉਹ ਤੋਂ? ਨਹੀਂ ਨਹੀਂ ਵੜਦਾ ਉਹਦੇ ਤੋਂ, ਢਿੱਲੀ ਦਾ ਕੋਈ ਚੱਕਰ ਨਹੀਂ। ਹਾਂ ਵਿੱਚ ਤੇਲ ਪਾਣਾ ਆਪਾਂ, ਤੁਸੀਂ 9 ਲੀਟਰ ਦੇ ਗਏ ਸੀ, 9 ਪਾਏ ਹੋਏ ਜੀ ਗੇਅਰ 'ਚ ਜੀ। ਹਾਂ ਇਹ 'ਚ ਹੋਰ ਪਾਉਣਾ? ਇਹ 'ਚ ਹੋਰ ਪਊਗਾ, ਫਿਰ ਆਪਾਂ ਕਸਤਾ ਪਹਿਲਾਂ ਹੀ ਉੱਪਰੋਂ ਪੈ ਜਾਣਾ ਜੀ ਉਹਦੇ ਤੋਂ। ਅੱਛਾ ਜੀ, ਤੇਲ ਤਾਂ ਉੱਪਰੋਂ ਪੈਣਾ, ਠੀਕ ਹੈ ਠੀਕ ਹੈ ਜੀ। ਆ ਦੇਖੋ ਗੇਜ ਤੇ ਫੁੱਲ ਲਿਖਿਆ ਵਾ, ਆਹ ਨਿਸ਼ਾਨੀ ਹੁੰਦੀ ਉਰੇ ਤੱਕ ਫੁੱਲ ਆ, ਬਾਨਾ ਫੁੱਲ ਆ, ਜੇ ਤੂੰ ਥੋੜਾ ਜਿਹਾ ਕੱਟ ਗਿਆ ਨਹੀਂ, ਮਾੜਾ ਮੋਟਾ ਤਾਂ ਕੁਝ ਨਹੀਂ ਹੁੰਦਾ, ਇਸ ਤੱਕ ਚਾਹੀਦਾ ਬਈ, ਜ਼ਿਆਦਾ ਨਹੀਂ ਕੱਟਣਾ ਇਹਨੂੰ, ਲੱਗੇ ਹੁਣ ਇਹਨੂੰ ਬਿਲਕੁਲ ਨਹੀਂ ਲੱਗ ਰਿਹਾ। ਹੋਰ ਸਾਨੂੰ ਦੱਸ ਦੋ ਵੀ ਕਿੰਨੇ ਘੰਟੇ ਤੱਕ ਗਾਹਾਂ ਘੰਟੇ ਦਾ ਇਹ ਤੇਲ ਤਾਂ ਵੈਸੇ ਤਾਂ ਹੁੰਦਾ ਨਹੀਂ ਛੇਤੀ ਖਰਾਬ ਜੀ, ਠੀਕ ਹੈ ਜੀ, ਗੇਅਰ ਦਾ ਤਾਂ ਚੈੱਕ ਕਰਦੇ ਰਹਿਣਾ ਚਾਹੀਦਾ ਜਾਨੀ, ਠੀਕ ਹੈ ਜੀ, ਘਟਣਾ ਨਹੀਂ ਚਾਹੀਦਾ, ਘਟਣਾ ਨਹੀਂ ਚਾਹੀਦਾ, ਬਹੁਤ ਠੀਕ। ਹੁਣ ਅਸੀਂ ਨਿਗਾਹ ਰੱਖਾਂਗੇ ਜੀ,
ਕਿਉਂ ਅਸੀਂ ਵੀ ਨਵੇਂ ਦੀ ਇਹ ਕੰਮ ਦੇ ਵਿੱਚ ਹੈਡਰ ਵੀ ਨਵਾਂ ਦੀ ਸਾਡੇ ਲਈ ਚਲਦੀ लो जी आ गई भाई लैपटॉप आ तार तां निकले नहीं तार लिंकां दा काम भी हो गया लिफ्ट दा भी हो गया भाई बिजली दो तीन गरारियां दा भी हो गया तेल पै गया दुआ वायरिंग दा काम रह गया वायरां सारियां खुल्लियां पईयां ने हिस्सा अलग करन करके वो भी भाई ने कर देनी है बाद च लो जी लिंकां करती हैं फिट हुण गल बन गई भाई गोलियां दी हैना वीर आ तुसीं कहा नहीं थी यार आ तां गलत ही करा लिया एमएल दा काम फिर की हो गया गोली जमी नहीं घूमदी हुण दो गेड़े दो तुसीं वाला नाल हो जू सेट मैं ओही सोचदा रही मैं भाई ने आ कहा नहीं थी इदों भी भाई अपना बस वायरिंग दे रह गया बस हो गया ओके लो जी मित्रों मेन मेन काम हो गया अपना लैफ्ट का बच्चे वाली तेल चेंज हो गया सारा बाकी आ समान पे आ गरारियां पै गई बैरिंग पै गए लो गेयर वाली गरारी पै गई एक आनू कि गरारी कहते हैं मेरे काउंटर शाफ्ट ते लग गई छतरी हूँ कि गरारी चलती है ये चलती है आ गरारी इतने चलती है ना गरारी टूटी टूटी हो गई भाई लिफ्ट का हो गया तेल सारे चेंज हो गए यही काम कराया अपने मेन हुण वायरिंग दा काम करा के ट्रैक्टर डन अपना फिल्टर फुल्टर चेंज हो जाएंगे बने रहो वीडियो च हाँ भाई पहला भी अपने वीडियो च भी ई टॉप का ही वरत्या बूट जहा भी अपने ई टॉप का ही लिया 65 रुपये का दिता है थोड़ का मगलैल आप गलत चक ले हूँ लिया नवा मगलैल चलो जी चलिए ना गेयर ऑयल चक लिया हम दिखाने पर पा के किड़ा किड़ा लिया इंजन ऑयल आ गया सर्बू का गेयर भी प्लस गरारियां गरूरिया लेबर तेल जो बाकी पाया जी लीकेज होंगी कर रहे बस वायरिंग वायरिंग रह गई अपनी ਉਹ ਚੱਲ ਰਿਹਾ ਬਾਈ ਬੈਰਿੰਗ ਦਾ ਕੰਮ ਆਪਣੇ ਫੋੜ ਦਾ ਉਧਰ ਬਾਈ ਫਿਲਟਰ ਕਰ ਰਿਹਾ ਸਾਹ ਫਿਲਟਰ 'ਚ ਪਾਣੀ ਪੈ ਗਿਆ ਵੀਡੀਓ 'ਚ ਬਣੇ ਰਹੋ ਬਾਈ ਉਰੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇ ਲਾਸਟ 'ਚ ਤੁਹਾਨੂੰ ਮੈਂ ਦੱਸਦਾ ਵੀ ਆਪਣਾ ਟੋਟਲ ਖਰਚਾ ਕਿੰਨਾ ਆ दो तीन काम च लिफ्ट का कम हो गया टेल चेंज हो गया लिफ्ट का गेयर का इंजन का प्लस गेयर के थले दो तीन गरारियां जो चेंज हो गई फिल्टर चेंज हो गया वो पंप लग गया अपना लिफ्ट वाला पंप चेंज हो गया सामने
मिस्त्री तेल च चलदे ने ना मगलैर पैन लग गया तेल भी पै गया अपने सारे तेल हो गए पूरे है जी लिफ्ट का गेयर का इंजन का वायरिंग का भी कम बहुत फतेह कम हूं तो ट्रैक्टर बारे लिफ्ट चेक करनी है पंप का कम पंप फिट करने तो बाद मगरों लिफ्ट का कम कुम हो गया जरा सारा करा के हम लिफ्ट चेक करिए भाई वीडियो जो बने रहे हो भीरे एंड तो तुम्हें दसदा मैं भी कि खर्चा आया अपना सारा है ना तो कम कितों कराया अपने सारा तेन डिटेल दूंगा चकता डंडा फड़ के रखना थी यार त्रिटा पा दू बंपर दे बीरे बंद देता नहीं छड़ता लो ओके आ लिफ्ट है ना अरे हो निकले भाई टैंकी वाली टूटी ਇਹ ਵੀ ਈਟਾ ਉਹਦੀ ਪਾਤੀ ਲਿਆ ਕੇ 300 ਦੀ ਹੈ ਫਿਰ ਰੇਡ ਬਹੁਤ ਆਈ ਨਾ ਉਹਦਾ ਦੇਸੀ ਕਿੰਨੀ ਦੀ ਉਹ 150 ਦੀ ਆਊਗੀ ਹੈ ਨਾ ਦੇਸੀ ਤੁਸੀਂ ਨਹੀਂ ਆਉਂਦੀ ਇਹ ਉਹਦੀ ਇਹ ਚੱਲਣੀ ਹੋਣੀ ਦੇਸੀ ਉਹ ਫਾਈਨਲ ਹੋ ਗਿਆ ਕੰਮ ਆਪਣਾ ਹੁਣ ਤੈਨੂੰ ਮੋਟਾ ਮੋਟਾ ਗਣਾਵਾ ਬਾਈ ਆਪਾਂ ਕੀ ਕਰਾਇਆ ਲਿਫਟ ਦਾ ਕੰਮ ਹੋਇਆ ਆਪਣਾ ਮੇਨ ਇੱਥੇ ਪਾਣੀ ਉਹ ਤੋਂ ਬਾਅਦ ਗੇਅਰ ਦੀਆਂ ਗਰਾਰੀਆਂ ਪਈਆਂ ਨੇ ਲੋਕ ਇੱਕ ਲੋ ਗੇਅਰ ਵਾਲੀ ਗਰਾਰੀ ਆ ਟੁੱਟ ਗਿਆ ਦੀ ਬੈਰਿੰਗ ਪਏ ਨੇ ਗਰਾਰੀਆਂ ਪਈਆਂ ਨੇ पंप चेंज हुआ लिफ्टां पिस्टन पुस्टन ते तेल लिफ्ट गेयर दा इंजन दा सारे पै गए बाकी छोटी मोटिया चीज़ा पईआं ने होर जिवें टैंकी दी टूटी हो गई इधरले फिल्टर चेंज हो गए दोहे ये मेन काम चेंज हो गया हुण बनाउने हिसाब किताब तुहानूं दस दिआं भाई मैं करके गलबात वीरे बनायो फरला किहड़ा आ परचियां ने अपनियां ट्रैक्टर दीआं ना 3000 दा समान आ हो गया 3100 ਦਾ ਹੋ ਗਿਆ ਇਹਦੇ ਚ ਕੁਛ ਨਾ ਜੋੜ ਮਿਲਾ ਕੇ 21000 ਸਮਥਿੰਗ ਇਹ ਆਪਣਾ ਬਾਈ ਕੁੱਲ ਮਿਲਾ ਕੇ 30-32000 ਰੁਪਏ ਖਰਚਾ ਆ ਗਿਆ ਵਿੱਚ ਲੇਬਰ 2000 ਪਲੱਸ 1500 3500 ਲੇਬਰ ਆ ਬਾਈ ਅਤੇ ਇਹ ਖਰਚਾ ਆਇਆ ਆਪਣਾ ਬਾਈ ਫੋਰਡ 'ਤੇ 30000 ਰੁਪਏ ਲਗਭਗ ਅਤੇ ਇਸ ਤੋਂ ਪਹਿਲਾਂ ਆਪਾਂ ਨੇ ਕਰਾਇਆ ਸੀ ਉਹਦਾ ਕੰਮ ਵੀਡੀਓ ਸ਼ਾਫਟ ਦਾ ਉਹ ਵੀਡੀਓ ਪਹਿਲਾਂ ਹੈ ਉਹਦਾ ਖਰਚਾ ਕਿਵੇਂ ਕੀ ਆਇਆ ਉਹ ਸਾਰਾ ਮੈਂ ਪਿਛਲੀ ਵੀਡੀਓ 'ਚ ਵੀਡੀਓ ਦੇਖ ਲਿਓ ਪੀ ਡੀ ਯੂ ਸ਼ਾਫਟ ਵਾਲੀ ਉਹਦੇ 'ਚ ਪਾਇਆ ਹੋਇਆ ਬਾਈ ਕੰਮ ਬਾਈ ਆਪਾਂ ਨੇ ਕਰਾਇਆ ਸੁਰਿੰਦਰ ਟਰੈਕਟਰ ਵਰਕਸ਼ਾਪ ਸਰਹੰਦ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਨਾ ਲਓ ਵੀ ਮਿੱਤਰੋ 8:30-9 ਵੱਜ ਗਏ ਰਾਤ ਦੇ ਘਰ ਨੂੰ ਬਾਸੀ ਟਰੈਕਟਰ ਲੈ ਆ ਰਹੇ ਹਾਂ ਖਰਚਾ ਬਾਈ ਤੁਹਾਨੂੰ ਸਾਰਾ ਦਿਖਾ ਦਾਂ ਵੀ ਕਿੰਨਾ ਆਇਆ ਨਾ ਕਿਹੜਾ ਕਿਹੜਾ ਕੰਮ ਆ ਚੈਨਲ ਬਾਈ ਆਪਣਾ ਸਬਸਕ੍ਰਾਈਬ ਕਰ ਲਿਓ ਇਹੋ ਜਿਹੀਆਂ ਵੀਡੀਓ ਜਾਣਕਾਰੀ ਵਾਲੀਆਂ ਆਉਂਦੀਆਂ ਰਹਿਣਗੀਆਂ ਧੰਨਵਾਦ।